ਪਰ ਕਿਸੇ ਦੇ ਉੱਤੇ ਕੋਈ ਕਮੈਂਟ ਕਰਨਾ, ਕਿਸੇ ਧਰਮ 'ਤੇ ਕਰਨਾ, ਕਿਸੇ ਬੰਦੇ 'ਤੇ ਕਰਨਾ, ਮੈਂ ਕਹਿੰਦਾ ਮਾੜੀ ਗੱਲ ਹੈ, ਨਹੀਂ ਕਰਨਾ ਚਾਹੀਦਾ। ਕਿਹੜੀ ਆਪਾਂ ਹੁਣ 21ਵੀਂ ਸਦੀ ਵਿੱਚ ਜਾ ਰਹੇ ਹਾਂ, ਸਾਨੂੰ ਇਨਸਾਨੀਅਤ ਦੀ ਗੱਲ ਕਰਨੀ ਚਾਹੀਦੀ ਹੈ, ਮਨੁੱਖਤਾ ਦੀ ਗੱਲ ਕਰਨੀ ਚਾਹੀਦੀ ਹੈ, ਕਿਸੇ ਜਾਤ ਬਰਾਦਰੀ ਕੌਮ ਦੀ ਗੱਲ ਨਹੀਂ ਕਰਨੀ ਚਾਹੀਦੀ, ਸਿੱਖ ਹਿੰਦੂ ਮੁਸਲਮਾਨ ਇਸਾਈ ਦੀ ਗੱਲ ਨਹੀਂ ਕਰਨੀ ਚਾਹੀਦੀ। ਸਾਨੂੰ ਮਨੁੱਖਤਾ ਦੀ, ਮਨੁੱਖਤਾ ਦੇ ਭਲੇ ਦੀ, ਜਿਹੜਾ ਕੰਸੈਪਟ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਹੈ ਕਿ ਜਿਹੜੀ ਮਨੁੱਖਤਾ ਹੈ ਉਹਦੀ ਸੇਵਾ ਦੀ ਗੱਲ ਕਰਨੀ ਚਾਹੀਦੀ, ਉਹਦੇ 'ਤੇ ਸਾਨੂੰ ਉਹ ਕਰਨੀ ਚਾਹੀਦਾ। ਜੇ ਕੋਈ ਵੀ ਕਰਦਾ, ਚਾਹੇ ਸ਼੍ਰੋਮਣੀ ਅਕਾਲੀ ਦਲ ਕਰਦਾ, ਚਾਹੇ ਕਾਂਗਰਸ ਕਰਦੀ ਹੈ, ਚਾਹੇ BJP ਕਰਦੀ ਹੈ, ਕੋਈ ਹੋਰ ਕਰਦਾ, ਆਪ ਵਾਲੇ ਕਰਦੇ ਨੇ, ਕਿਸੇ 'ਤੇ ਵੀ ਜੇ ਇਹੋ ਜਿਹੀ ਗੱਲ ਕਰਦੇ ਤਾਂ ਮਾੜੀ ਗੱਲ ਹੈ, ਚੰਗੀ ਗੱਲ ਨਹੀਂ। ਗੱਲ ਇਹ ਹੈ ਕਿ ਫਰਸਟ੍ਰੇਸ਼ਨ ਦੀਆਂ ਨਿਸ਼ਾਨੀਆਂ ਨੇ ਬੜੀਆਂ। ਇਹ ਜਿਹੜੀ 3 ਸੂਬਿਆਂ ਦੀ ਹਾਰ ਹੈ ਨਾ, ਇਹਨੇ ਸ਼ੀਸ਼ਾ ਦਿਖਾਇਆ, ਔਰ ਸ਼ੀਸ਼ਾ ਲੋਕਾਂ ਨੇ ਦਿਖਾਇਆ। ਵੱਡੇ ਵੱਡੇ, ਬਹੁਤ ਵੱਡੇ ਵੱਡੇ ਵਹਿਦੇ, ਜਿਹੜੇ ਬਾਂਸ ਦੇ ਦਰਖਤ ਵਾਂਗੂ ਹੁੰਦੇ ਨਾ, ਬਾਂਸ ਦਾ ਦਰਖਤ ਕਿੱਡਾ ਉੱਚਾ ਲੱਗਦਾ, ਅੰਦਰੋਂ ਖੋਖਲਾ ਹੁੰਦਾ। ਇਹ ਉਹਦੀ ਫਰਸਟ੍ਰੇਸ਼ਨ ਸ਼ੋਅ ਕਰ ਰਹੀ ਹੈ। ਇਹ ਤਾਂ ਪਹਿਲਾਂ ਹੀ ਐਕਸਪੋਜ਼ ਹੋ ਗਏ, ਇਹਦੇ 'ਚ ਬਾਅਦ ਦੀ ਤਾਂ ਗੱਲ ਹੀ। ਦੈਟ ਵਿੱਚ ਨੀਡਸ ਟੂ ਬੀ ਪ੍ਰੂਵਨ ਇਜ਼ ਨੋਟ ਵਰਥ ਅ ਟੌਸ। ਜਿਹੜੀ ਚੀਜ਼ ਪ੍ਰਮਾਣਿਤ ਕਰਨੀ ਪੜੇ ਉਹ ਬਕਵਾਸ ਹੈ।